ਭਾਜੀ ਪੈਰੀ ਪੈਨਾ। ਜਿਉਂਦਾ ਰਹਿ ਕੁੱਤਿਆਂ, ਸੂਰਜ ਦੀ ਪਹਿਲੀ ਕਿਰਨ ਤੈਨੂੰ ਸੁੱਖ ਦੇਵੇ। ਤੇ ਭਾਜੀ ਦੂਜੀ ਤੈਨੂੰ ਸ਼ਾਂਤੀ ਦੇਵੇ। ਤੇ ਭਾਜੀ ਤੀਜੀ ਕੀ ਦੇਵੇ? ਯਾਰ ਤੀਜੀ ਕਿਰਨ ਤੈਨੂੰ ਵਿਟਾਮਿਨ ਡੀ ਦੇਵੇ। ਤੇ ਭਾਜੀ ਚੌਥੀ? ਯਾਰ ਸੂਰਜ ਦੀ ਚੌਥੀ ਕਿਰਨ ਤੈਨੂੰ ਲਾਈਟ ਦੇਵੇ। ਤੇ ਭਾਜੀ ਪੰਜਵੀਂ? ਸਾਲਿਆ ਸਾਰਾ ਦਿਨ ਧੁੱਪ 'ਚ ਬੈਠਾ ਰਹੇਗਾ, ਕਾਲਾ ਹੋ ਜਾਏਗਾ।